पंजाब सीएम भगवंत मान ने राज्य के बॉर्डर एरिया में सीसीटीवी कैमरे लगाने के लिए 20 करोड़ रुपए जारी किए हैं। इसके अलावा बॉर्डर एरिया से हथियार व नशीले पदार्थ ले जाते ड्रोन की बरामदी के लिए सूचना देने वाले को 1,00,000 रुपए इनाम देने की घोषणा भी की गई है। सीएम मान द्वारा पंजाब में सड़क सुरक्षा फोर्स के लिए नोडल अधिकारी ADGP ट्रैफिक AS रॉय को बनाया गया है। IGP हेडक्वार्टर डॉक्टर सुखचैन सिंह गिल ने प्रेस कॉन्फ्रेंस करके कहा कि सीएम मान ने प्रारंभिक तौर पर सड़क सुरक्षा फोर्स के लिए 29.5 करोड़ रुपए आरक्षित किए हैं। इस फोर्स के लिए कुल 144 व्हीकल खरीदे जाएंगे जो अपराधियों की धरपकड़ करने में सक्षम हो। 144 व्हीकल में तेज स्पीड के लिए 116 ECU और 28 स्कॉर्पियो गाड़ियां खरीदी जाएंगी। अच्छा, जी आप स्पैशल जरा ड्रग्स के उत्ते मानजोग सीएम साहब हदायतों से एक स्पैशल कैंपेन शुरू किया, जुलाई स्टार्ट किया और ये हूँ 11 महीने हो गए इस कैंपेन चलते हुए। सो पहला मैं 11 महीने दियाँ उपलब्धियां वह दसना चाहूँगा क्योंकि काफ़ी वड्डी मात्रा के जोड़े ड्रग्स आ फड़े गए ना 11 महीनों के। सो टोटल 11,147 FIR दर्ज हुई हैं 11 महीने के, 11,147 14,952 जिहड़े ने दोषी गिरफ्तार किए गए। कमर्शियल क्वांटिटी के जिहड़े केसिज आए 1,313 कमर्शियल क्वांटिटी के केसिज आ और 2,132 जिहड़े ने वड्डे समगलर्स अरैसट हुए हैं इस पीरियड के दौरान। मीडियम क्वांटिटी के 8,419 केसिज दर्ज हुए हैं 8,419 और स्मॉल क्वांटिटी के 1,411 केसिज दर्ज हुए हैं। सब तो बाद जी FIR दर्ज हुई हैं फिरोजपुर जिले के दर्ज हुई हैं, फिर उस तो बाद पटियाले दे विच, फिर अमृतसर कमिश्नरेट दे विच। कमर्शियल क्वांटिटी के जिहड़े सब तो बाद केस दर्ज हुए हैं वो पटियाले दे विच 106 केस दर्ज हुए हैं, SDF SAS नगर के 90 केस दर्ज हुए हैं, तरन तारण जिले के 74 केसिज दर्ज हुए हैं। काफ़ी वड्डी मात्रा दे विच इस समय के दौरान रिकवरी हुई है, जिहदे विच हैरोइन की रिकवरी 1,135 किलो की रिकवरी हुई है, जिहदे विचों 987 किलो की जिहड़ी रिकवरी है वह पंजाब के अंदरों हुई है, 147.5 किलो की रिकवरी जिहड़ी है वह पंजाब पुलिस दे प्रोएक्टिव अप्रोच के नाल गुजरात ते महाराष्ट्र दे विचों हुई है। OPM की 730 किलोग्राम की रिकवरी हुई है, पॉपी हस्क 350 क्विंटल की रिकवरी हुई है, चर्स की 40 किलो की, गांजा 840 किलोग्राम रिकवर होया और जिहड़ियां मैडिकल ड्रग्स ने जिदा इंजैक्शनस टैबलेट्स जिहड़ियां इलीगल इलिसिट ड्रग्स ने वो 62,49,616 यूनिट्स जिहड़े ने इस पीरियड के दौरान फड़े गए। बहुत वड्डी मात्रा दे विच ड्रग मनी रिकवर हुई है जिहदे विच 11,83,25,000 जिहड़ा रुपया वा वो ड्रग मनी रिकवर हुई है। और PO के खिलाफ आपां एक स्पैशल कैंपेन चलाया सीगा ड्रग्स के PO के खिलाफ, तो इस समय के दौरान हुण तक जदों दा कैंपेन शुरू किया 906 जिहड़े PO ने ड्रग्स के केसिस दे विच जिहड़े इनवॉल्व ने वो गिरफ्तार किए गए। पिछले 3 महीने दे विच भी काफ़ी वड्डी मात्रा दे विच नशे जिहड़े रिकवर किए गए, काफ़ी वड्डियां उपलब्धियां पुलिस नूं हासिल हुई हैं। जिस टाइम के दौरान आपां स्पैसीफिकली ड्रग ते प्रेस कॉन्फ्रेंस नहीं कर पाए, उस समय के दौरान 2,678 FIR दर्ज हुई हैं, 3,592 अक्यूज़ अरैसट हुए हैं और उहदे च कमर्शियल क्वांटिटी दे 351 FIR दर्ज हुई हैं।
ਡਰੱਗਸ ਦੀ ਜਿਹੜੀ ਰਿਕਵਰੀ ਹੋਈ ਹੈ ਉਹ 374 ਕਿਲੋ ਦੀ ਹੈਰੋਇਨ ਦੀ ਰਿਕਵਰੀ ਹੋਈ ਹੈ, 266 ਕਿਲੋ ਓਪੀਐਮ ਦੀ ਰਿਕਵਰੀ ਹੋਈ ਹੈ, 81 ਕੁਇੰਟਲ ਜਿਹੜੀ ਹੈ ਪੋਪੀ ਹਸਕ ਦੀ ਰਿਕਵਰੀ ਹੋਈ ਹੈ, 254 ਕਿਲੋ ਗਾਂਜਾ ਦੀ ਰਿਕਵਰੀ ਹੋਈ ਹੈ, ਔਰ 12,56,573 ਜਿਹੜੀਆਂ ਨੇ ਉਹ ਮੈਡੀਕਲ ਡਰੱਗਸ ਜਿਹਦੇ ਵਿੱਚ ਇੰਜੈਕਸ਼ਨਸ, ਟੈਬਲੇਟਸ, ਪਿਲਸ ਵਗੈਰਾ ਜਿਹੜੀਆਂ ਨੇ ਉਹ ਰਿਕਵਰ ਹੋਈਆਂ। 1,39,00,000 ਦੀ ਡਰੱਗ ਮਨੀ ਰਿਕਵਰ ਹੋਈ ਹੈ, ਔਰ 817 ਵਹੀਕਲ ਜਿਹੜੇ ਨੇ ਉਹ ਫੜੇ ਗਏ ਇਸ ਪੀਰੀਅਡ ਦੇ ਦੌਰਾਨ ਜਿਹੜੇ ਡਰੱਗਸ ਦੇ ਵਿੱਚ ਇਨਵੋਲਵ ਸੀ, ਔਰ 172 ਜਿਹੜੇ POI ਇਸ 3 ਮਹੀਨਿਆਂ ਦੇ ਦੌਰਾਨ ਜਿਹੜੇ ਨੇ ਗ੍ਰਿਫਤਾਰ ਹੋਏ ਆ। ਸੋ ਇਹ 3 ਮਹੀਨਿਆਂ ਦੇ ਵਿੱਚ ਵੀ ਪੰਜਾਬ ਪੁਲਿਸ ਨੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਡਰੱਗਸ ਰਿਕਵਰ ਕੀਤੇ ਆ। ਇਸ ਤੋਂ ਇਲਾਵਾ ਕੁਛ ਹੋਰ ਸਪੈਸ਼ਲ ਇਨੀਸ਼ੀਏਟਿਵ, ਕੁਛ ਸਪੈਸ਼ਲ ਜਿਹੜੇ ਨੇ ਹੋਰ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਹੋਈਆਂ ਇਸ ਸਮੇਂ ਦੇ ਦੌਰਾਨ, ਜਿਹਦੇ ਵਿੱਚ ਮਾਨਯੋਗ CM ਸਾਹਿਬ ਦੀਆਂ ਡਾਇਰੈਕਸ਼ਨਸ ਦੇ ਉੱਤੇ ਪੰਜਾਬ ਪੁਲਿਸ ਨੇ ਕੁਛ ਇਨੀਸ਼ੀਏਟਿਵਸ ਲਏ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ ਕਿ ਮਾਨਯੋਗ CM ਸਾਹਿਬ ਨੇ 20 ਕਰੋੜ ਰੁਪਇਆ ਜਿਹੜਾ ਸੈਂਕਸ਼ਨ ਕੀਤਾ ਵਾ CCTV ਕੈਮਰਾਜ਼ ਲਾਉਣ ਵਾਸਤੇ ਬਾਰਡਰ ਏਰੀਆਜ਼ ਦੇ ਵਿੱਚ। ਸਿਮੀਲਰਲੀ DGP ਸਾਹਿਬ ਨੇ ਇੱਕ ਲੱਖ ਰੁਪਏ ਦਾ ਰਿਵਾਰਡ ਡਿਕਲੇਅਰ ਕੀਤਾ ਹੈ ਕਿ ਬਾਰਡਰ ਏਰੀਆਜ਼ ਦੇ ਵਿੱਚ ਜੇ ਕੋਈ ਡਰੋਨ ਦੀ ਇਨਫੋਰਮੇਸ਼ਨ ਦੇਵੇ ਜਿਹੜਾ ਕਿ ਜਿਹਦੇ 'ਚੋਂ ਵੈਪਨ ਜਾਂ ਡਰੱਗਸ ਦੀ ਰਿਕਵਰੀ ਹੋਵੇ ਤਾਂ ਉਸਨੂੰ 1,00,000 ਰੁਪਏ ਦਾ ਇਨਾਮ ਦਿੱਤਾ ਜਾਏਗਾ, ਔਰ ਸੂਚਨਾ ਜਿਹੜੀ ਹੈ ਉਹ ਵੀ ਗੁਪਤ ਰੱਖੀ ਜਾਏਗੀ ਪੂਰੀ ਤਰ੍ਹਾਂ। ਸੋ ਬਾਰਡਰ ਏਰੀਆਜ਼ ਨੂੰ ਸਟਰੈਂਥਨ ਕਰਨ ਵਾਸਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਕੰਮ ਹੋ ਰਿਹਾ ਵਾ। ਇਸ ਤੋਂ ਇਲਾਵਾ ਮਾਨਯੋਗ CM ਸਾਹਿਬ ਨੇ ਇੱਕ ਹੋਰ ਜਿਹੜਾ ਹੈ ਉਹ ਡਾਇਰੈਕਸ਼ਨ ਦਿੱਤੀ ਹੈ ਪੰਜਾਬ ਪੁਲਿਸ ਨੂੰ ਕਿ ਇੱਕ ਸੜਕ ਸੁਰੱਖਿਆ ਫੋਰਸ ਦਾ ਨਿਰਮਾਣ ਕੀਤਾ ਜਾ ਰਿਹਾ ਵਾ। ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹਦੇ ਵਿੱਚ ਜਿਹੜੇ ਨੇ ADGP ਟ੍ਰੈਫਿਕ ਮਿਸਟਰ AS ਰਾਏ ਉਹ ਨੋਡਲ ਆਫਿਸਰ ਬਣਾਏ ਗਏ ਆ। ਉਹ ਸਾਰਾ ਜਿਹੜਾ ਪ੍ਰੋਜੈਕਟ ਆ ਉਹਨੂੰ ਕਿੱਦਾਂ ਮੋਡੈਲਿਟੀਜ਼ ਵਗੈਰਾ ਵਰਕਆਊਟ ਕਰ ਰਹੀਆਂ ਉਹ ਸਾਰਾ ਕੰਮ ਕਰ ਰਹੇ ਉਹਦੇ ਉੱਤੇ, ਔਰ ਇਹ ਸੜਕ ਸੁਰੱਖਿਆ ਫੋਰਸ ਦੇ ਵਿੱਚ 29.5 ਕਰੋੜ ਰੁਪਇਆ ਜਿਹੜਾ ਵਾ ਇਨੀਸ਼ੀਅਲ ਸਟੇਜ ਦੇ ਉੱਤੇ ਮਾਨਯੋਗ CM ਸਾਹਿਬ ਨੇ ਉਹ ਰਾਖਵਾਂ ਰੱਖਿਆ ਹੈ ਪੰਜਾਬ ਪੁਲਿਸ ਵਾਸਤੇ ਔਰ ਇਸ ਕੰਮ ਵਾਸਤੇ। 144 ਵਹੀਕਲ ਦੇ ਵਿੱਚ ਪਰਚੇਜ਼ ਹੋਣਗੇ, ਔਰ 144 ਵਹੀਕਲ ਦੇ ਵਿੱਚ ਸਾਰੇ ਹੀ ਜਿਹੜੇ ਉਹ ਵਧੀਆ ਜਿੱਦਾਂ CM ਸਾਹਿਬ ਦੀਆਂ ਹਦਾਇਤਾਂ ਸੀਗੀਆਂ ਕਿ ਵੀ ਉਹ ਵਹੀਕਲ ਹੋਣੇ ਚਾਹੀਦੇ ਜਿਹੜੇ ਕ੍ਰਿਮੀਨਲ ਨੂੰ ਚੇਜ਼ ਕਰਨ ਦੇ ਵਿੱਚ ਇਫੈਕਟਿਵ ਹੋਣ, ਕਿਉਂਕਿ ਬਹੁਤ ਥਾਵਾਂ ਦੇ ਉੱਤੇ ਦੇਖਣ 'ਚ ਆਇਆ ਕਿ ਪੁਲਿਸ ਨੂੰ ਕਈ ਵਾਰੀ ਕ੍ਰਿਮੀਨਲਸ ਨੂੰ ਚੇਜ਼ ਕਰਨਾ ਪੈਂਦਾ ਹੈ। ਸੋ ISUZU ਹਾਈ ਐਂਡ ਵਹੀਕਲ ਇੱਕ ਸਿਲੈਕਟ ਕੀਤਾ ਉਹਦੇ ਵਾਸਤੇ, ਔਰ ਸਕੋਰਪੀਓ ਗੱਡੀਆਂ ਉਹਦੇ ਵਾਸਤੇ ਸਿਲੈਕਟ ਕੀਤੀਆਂ। ਸੋ ਜਿਹੜੇ 144 ਵਹੀਕਲ ਲੈ ਰਹੇ ਹਾਂ ਉਹਦੇ 'ਚ 116 ਜਿਹੜੇ ਨੇ ਉਹ ISUZU ਲੈ ਰਹੇ ਹਾਂ, ਔਰ 28 ਜਿਹੜੀਆਂ ਨੇ ਸਕੋਰਪੀਓ ਗੱਡੀਆਂ ਲੈ ਰਹੇ ਹਾਂ, ਕਿਉਂਕਿ ਉਹ ਮੇਨ ਫੋਕਸ ਹੈਗਾ ਹੈ ਕਿ ਜਿਹੜੀ ਸਪੀਡ ਜਿਹੜੀ ਆ ਤੇਜ਼ ਹੋਵੇ ਵਹੀਕਲਸ ਦੀ। ਸੋ ਇਹ ਜਿਹੜਾ ਸਾਰਾ ਆਪਾਂ ਕੰਮ ਜਿਹੜਾ ਪੰਜਾਬ ਪੁਲਿਸ ਵੱਲੋਂ ਉਹਦੇ 'ਚ ਫਿਰ ਜਿਹੜੀ ਇਹ ਸੜਕ ਸੁਰੱਖਿਆ ਫੋਰਸ ਹੋਏਗੀ ਬਿਲਕੁਲ ਮਾਡਰਨਾਈਜ਼ ਫੋਰਸ ਹੋਏਗੀ, ਸਪੈਸ਼ਲ ਇਹਦੀ ਯੂਨੀਫੋਰਮ ਡਿਜ਼ਾਇਨ ਕੀਤੀ ਜਾ ਰਹੀ ਹੈ। ਰਾਜ ਸਾਹਿਬ ਉਸ 'ਤੇ ਵੀ ਕੰਮ ਕਰ ਰਹੇ ਹੈ ਕਿ ਕਿਸ ਤਰ੍ਹਾਂ ਦੀ ਇਹਨਾਂ ਦੀ ਯੂਨੀਫੋਰਮ ਹੋਵੇ, ਇਹਨਾਂ ਦੇ ਕੋਲ ਮਾਡਰਨ ਇਕੁਇਪਮੈਂਟਸ ਜਿੱਦਾਂ ਬਾਡੀ ਕੈਮਰਾਜ਼ ਹੋਣਗੇ, ਵਹੀਕਲਸ ਦੇ ਵਿੱਚ GPS ਫਿਟਡ ਹੋਏਗਾ, ਬ੍ਰੈਥ ਐਨਾਲਾਈਜ਼ਰ ਹੋਣਗੇ ਇਹਨਾਂ ਦੇ ਕੋਲ। ਸੋ ਬਿਲਕੁਲ ਮਾਡਰਨ ਫੋਰਸ ਹੋਏਗੀ ਜਿਹੜੀਆਂ ਮੇਨ ਰੋਡਸ ਜਿਹੜੀਆਂ ਨੇ ਪੰਜਾਬ ਦੀਆਂ ਸਾਰੀਆਂ ਰੋਡਸ ਨੂੰ ਕਵਰ ਕਰੇਗੀ ਹੈ। ਸੋ ਕਾਫੀ ਇਸ ਤਰ੍ਹਾਂ ਦਾ ਕੰਮ ਜਿਹੜਾ ਹੈ ਮਾਡਰਨਾਈਜੇਸ਼ਨ ਵਾਸਤੇ ਔਰ ਪੰਜਾਬ ਪੁਲਿਸ ਨੂੰ ਹੋਰ ਇਫੈਕਟਿਵ ਬਣਾਉਣ ਵਾਸਤੇ ਮਾਨਯੋਗ CM ਸਾਹਿਬ ਦੀਆਂ ਹਦਾਇਤਾਂ 'ਤੇ ਉਹ ਕੀਤਾ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ। ਪੰਜਾਬ ਪੁਲਿਸ ਨੇ ਮਾਨਯੋਗ CM ਸਾਹਿਬ ਕੀ ਹਦਾਇਤੋਂ ਪੇ ਪਿਛਲੇ 11 ਮਹੀਨੇ ਮੇਂ, ਕਿਉਂਕਿ ਇਹ ਜੋ ਇਹ ਡਰੱਗਸ ਕਾ ਜੋ ਡਰੱਗਸ ਕੇ ਖਿਲਾਫ ਜੋ ਕੈਂਪੇਨ ਥਾ ਇਹ ਜੁਲਾਈ ਮੇਂ ਸਟਾਰਟ ਹੁਆ ਥਾ, ਤੋ ਅਬ ਤੱਕ ਜਿਤਨੀ 11 ਮਹੀਨੇ ਮੇਂ ਟੋਟਲ ਜੋ ਹਮਨੇ FIR ਰਜਿਸਟਰ ਕੀ ਹੈ ਵੋ 11,147 FIR ਰਜਿਸਟਰ ਕੀ ਹੈ,
जिसमें 14,952 जो अक्यूज्ड है वो अरेस्ट हुए हैं इस पीरियड के दौरान, और इसमें 1313 जो FIRs हैं कमर्शियल क्वांटिटी में दर्ज की गई है, जिसमें 2132 जो बड़े स्मगलर्स हैं वो अरेस्ट किए गए हैं। इनमें जो सबसे ज़्यादा FIR है वो फिरोजपुर डिस्ट्रिक्ट में रजिस्टर हुई है 757, पटियाला में 681 और अमृतसर में 659। कमर्शियल क्वांटिटी की सबसे ज़्यादा FIR पटियाला डिस्ट्रिक्ट में 106, उसके बाद STF SAS नगर में 90 और तरन तारण में 74 FIR। ड्रग्स की काफ़ी बड़ी मात्रा में रिकवरी हुई है, जिसमें हेरोइन जो है वो 1135 kg हेरोइन रिकवर हुई है, जिसमें 987 पंजाब के अंदर से पकड़ी गई है और 147.5 वो जो गुजरात और महाराष्ट्र में विद द प्रो एक्टिव अप्रोच जो पंजाब पुलिस की तरफ से इनपुट्स के बेसिस पे पकड़ी गई है। ओपीएम 730 किलोग्राम की रिकवरी हुई है, पॉपी हस्क की 350 क्विंटल्स की रिकवरी हुई है, चर्स की 40 kg और गांजा 840 किलोग्राम की रिकवरी है। जो मेडिकल ड्रग्स हैं जिसमें इंजेक्शंस टैबलेट्स पिल्स आती है उसकी 62,49,616 यूनिट्स जो हैं वो इस समय के दौरान जो कन्फिस्केट किए गए हैं। बहुत बड़ी मात्रा में ड्रग मनी रिकवर हुई है, जो 11,83,00,000 की रिकवरी हुई है, और टोटल POs जो इस समय के दौरान अरेस्ट हुए हैं वो 906 जो NDPS एक्ट के POs अरेस्ट हुए हैं इस समय के दौरान। इसी तरह जो 3 महीने की पंजाब पुलिस की इस पीरियड में भी काफ़ी बड़ी मात्रा में ड्रग्स रिकवर हुए हैं, जिसमें 374 किलोग्राम हेरोइन की रिकवरी हुई है, 266 किलोग्राम ओपीएम की रिकवरी हुई है और 81 क्विंटल की जो है पॉपी हस की रिकवरी हुई है, और 12,56,573 जो यूनिट्स हैं इंजेक्शंस टेबलेट्स वो कन्फिस्केट किए गए हैं, और 1,39,00,000 की जो है बड़ी मात्रा में ड्रग्स की जो ड्रग मनी है वो रिकवर हुई है। सो ये जो मेन पंजाब पुलिस की अचीवमेंट्स हैं ड्रग्स फ्रंट पे। इसके अलावा ऑनरेबल CM साहब की डायरेक्शंस पे कुछ और इनिशिएटिव्स लिए गए, जिसमें CM साहब ने 20 करोड़ का जो फंड है वो अलॉट किया है फॉर इंस्टॉलेशन ऑफ CCTV कैमराज इन दी बॉर्डर एरियाज, और DGP साहब ने 1,00,000 का रिवॉर्ड जो डिक्लेयर किया है फॉर गिविंग इंफॉर्मेशन ऑन ड्रोन्स, खास करके वो जिसपे ड्रग्स या वेपन्स की रिकवरी हो। एक और जो CM साहब की डायरेक्शन पे एक हम फोर्स एस्टेब्लिश करने जा रहे हैं जिसको सड़क सुरक्षा फोर्स का नाम दिया जाएगा, उसके लिए 144 व्हीकल जो है वो स्पेशली पुलिस को एलोकेट किए जाएंगे, जिसके लिए और जो फंड्स हैं 29.5 करोड़ जो फंड हैं वो अलग से रखे गए हैं उस पर्पज़ के लिए, और ये सारे हाई एंड बढ़िया जो व्हीकल्स हैं मॉडर्नाइज व्हीकल्स होंगे जो क्रिमिनल्स को चेज करने के लिए पुलिस की मदद करेंगे। और जो ये फोर्स है स्पेशल जो सड़क सुरक्षा फोर्स है प्रॉपरली इक्विप्ड होगी, जिसके पास बॉडी कैमराज, इनकी स्पेशल यूनिफॉर्म होगी, ब्रेथ एनालाइजर, सारी तरह के जो मॉडर्न इक्विपमेंट्स जो चाहिए इसमें वो सारे पुलिस के पास होंगे इसमें। थैंक यू सर। उसमें अभी देखो उसमें अभी जो CP साहब की सुपरविजन में अभी इन्वेस्टिगेशन चल रही है और कुछ क्लूज उनके पास हैं, अब इन्वेस्टिगेशन की बहुत ज़्यादा डिटेल्स तो मैं स्टेज पे शेयर नहीं कर पाऊँगा, क्योंकि जब कोई जैसे ही वो रिकवरी होगी तुरंत वहां पे ही वो प्रेस कॉन्फ्रेंस करके सबको बताएंगे। सर क्या जा रहा है अमृतपाल कुमार की पत्नी मिल गई है, कोई इंफॉर्मेशन
ਨਹੀਂ ਉਹਦੇ ਬਾਰੇ ਚ ਮੈਨੂੰ ਨਹੀਂ ਕੁਝ ਪਤਾ। ਇੱਕ ਸਵਾਲ ਹੈ ਜਿਹੜਾ ਅੱਜ ਵੀ ਡਰੋਨ ਫੜਿਆ ਗਿਆ ਬਾਰਡਰ ਏਰੀਆ ਤੋਂ, ਹੁਣ ਜਿਹੜੇ ਡਰੋਨ ਫੜੇ ਜਾ ਰਹੇ ਨੇ ਜਿਹੜੇ ਵੀ ਰਿਕਵਰ ਕਰ ਰਹੇ ਹੈ, ਚਾਹੇ BSF ਚਾਹੇ ਪੰਜਾਬ ਪੁਲਿਸ, ਉਹ ਮੈਪਿੰਗ ਵਾਲੇ ਜਿਹੜੇ ਲੇਟੈਸਟ ਡਰੋਨਸ ਨੇ ਉਹਨਾਂ ਨੂੰ ਰਿਕਵਰ ਕਰ ਰਹੇ। ਹਾਲਾਂਕਿ ਡਰੱਗਸ ਦੀ ਸਪਲਾਈ ਜਾਂ ਵੈਪਨ ਦੀ ਸਪਲਾਈ ਤਾਂ ਚਲੋ ਪੁਰਾਣੀ ਗੱਲ ਹੋ ਗਈ ਆਉਂਦੀ ਹੈ, ਲੇਕਿਨ ਹੁਣ ਜਿਹੜੇ ਡਰੋਨਸ ਰਿਕਵਰ ਹੋ ਰਹੇ ਉਹ ਮੈਪਿੰਗ ਵਾਲੇ ਡਰੋਨਸ ਨੇ, ਇਹ ਵੀ ਚਿੰਤਾ ਦਾ ਵਿਸ਼ੇ, ਤਾਂ ਇਹਨੂੰ ਲੈ ਕੇ ਹੁਣ ਕੋਈ ਨਹੀਂ। ਡਰੋਨਸ ਤੇ ਰਾਠੀ ਜੀ, ਹੁਣੇ ਮੈਂ ਜਸ ਤੁਹਾਡੇ ਆਉਣ ਤੋਂ ਪਹਿਲਾਂ ਦੱਸ ਰਹੇ ਸੀਗੇ ਕਿ ਡਰੋਨਸ ਦੇ ਉੱਤੇ ਇੱਕ ਤਾਂ CM ਸਾਹਿਬ ਨੇ 20 ਕਰੋੜ ਰੁਪਇਆ ਸੈਂਕਸ਼ਨ ਕੀਤਾ ਹੈ ਫੋਰ CCTV ਕੈਮਰਾਜ਼ ਇਨ ਦੀ ਬਾਰਡਰ ਏਰੀਆਜ਼। ਸੋ ਉਹਦਾ ਵੀ ਮੇਨ ਮੰਤਵ ਇਹੀ ਹੈ ਕਿ ਉੱਥੇ ਪੁਲਿਸ ਨੂੰ ਵੀ ਸਟਰੈਂਥਨ ਕੀਤਾ ਜਾਵੇ, ਸਰਵੇਲੈਂਸ ਵੀ ਇਨਕਰੀਜ਼ ਕੀਤੀ ਜਾਵੇ। ਇੱਕ DGP ਸਾਹਿਬ ਨੇ ਰਿਵਾਰਡ ਡਿਕਲੇਅਰ ਕੀਤਾ 1 ਲੱਖ ਰੁਪਏ ਦਾ, ਜਿਹੜਾ ਕਿ ਡਰੋਨ ਦੇ ਬਾਰੇ 'ਚ ਕੋਈ ਇਨਫੋਰਮੇਸ਼ਨ ਦੇਵੇ, ਔਰ ਖਾਸ ਕਰਕੇ ਜਿਹੜੇ ਡਰੋਨਸ ਤੋਂ ਡਰੱਗਸ ਜਾਂ ਵੈਪਨਸ ਦੀ ਰਿਕਵਰੀ ਹੋਵੇ। ਤੀਸਰੀ ਗੱਲ ਜਿਹੜੀ ਹੈ ਕਿ ਡਰੋਨ ਦੇ ਉੱਤੇ ਆਲਰੇਡੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਈ ਵਾਰੀ ਦੱਸਿਆ, ਸਾਡਾ ਆਲਰੇਡੀ ਕੰਮ ਚੱਲ ਰਿਹਾ ਹੈ, ਇਹਦੀ ਟੈਕਨੋਲੋਜੀ ਵੀ ਫਰਦਰ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੋਰ ਵੀ ਕੰਮ ਚੱਲ ਰਿਹਾ। ਔਰ ਜਿਹੜਾ ਵੀ ਡਰੋਨ ਫੜਿਆ ਜਾਂਦਾ ਹੈ ਉਹਨੂੰ ਪ੍ਰੋਪਰ ਫੋਰੈਂਸਿਕ ਅਨੈਲਿਸਿਸ ਹੁੰਦਾ ਹੈ ਉਹਦਾ, ਜਿਹਨੂੰ ਜਿਹੜੀਆਂ ਫੋਰੈਂਸਿਕ ਲੈਬਸ, ਜਿਹੜੀਆਂ ਐਕਸਪਰਟ ਲੈਬਸ ਆ, ਉੱਥੇ ਭੇਜਿਆ ਜਾਂਦਾ ਉਹਨਾਂ ਦੇ ਉੱਤੇ, ਔਰ ਉਹਦੀ ਬੈਕਗਰਾਊਂਡ, ਕਿੱਥੇ ਉਹਨੇ ਲੈਂਡ ਕਰਨਾ ਸੀ, ਕਿੱਥੋਂ ਉਹ ਟੇਕ ਆਫ ਹੋਇਆ ਸੀਗਾ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਇਨਫੋਰਮੇਸ਼ਨ ਜਿਹੜੀ ਹੈ, ਨੌਲੇਜ ਜਿਹੜੀ ਹੈ ਡਿਵੈਲਪ ਕੀਤੀ ਜਾ ਰਹੀ ਹੈ। ਨਹੀਂ, ਬਟ ਔਨ ਐਨ ਐਵਰੇਜ ਲਾਸਟ ਈਅਰ ਕਾ ਜੋ ਥਾ ਵੋ 244 ਕੇ ਆਸ ਪਾਸ ਜੋ ਡਰੋਨ ਦਿਖਾਈ ਦੀਏ ਥੇ ਉਸ ਪੀਰੀਅਡ ਮੇਂ। ਔਰ ਅਬ ਰੀਸੈਂਟ ਹਮਾਰੇ ਪਾਸ ਕੋਈ ਕੰਪਾਈਲ ਡੇਟਾ ਨਹੀਂ ਹੈ, ਬਟ ਉਹ ਏਰੀਆ ਨੈਚੁਰਲੀ ਵਹੀ ਹੈ, ਬਾਰਡਰ ਏਰੀਆ ਹੀ ਹੈ। ਸੋ ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ ਔਰ ਤਰਨ ਤਾਰਨ ਕਾ ਏਰੀਆ ਹੀ ਹੈ, ਜੋ ਜਹਾਂ ਪੇ ਮੈਕਸੀਮਮ ਐਕਟੀਵਿਟੀ ਜੋ ਹੈ ਦੇਖਣੇ ਮੇਂ ਆਈ ਹੈ ਇਸ ਸਮੇਂ ਕੇ ਦੌਰਾਨ। ਔਰ ਇਸ ਪੇ ਹਮਾਰੀ ਇੱਕ ਸਪੈਸ਼ਲ ਜੋ ਕਾਨਫਰੰਸ, ਜਿਸ ਮੇਂ ਹਮਾਰੇ ਸਪੈਸ਼ਲ DGP ਲਾਅ ਐਂਡ ਆਰਡਰ ਔਰ IG BSF, ਬਾਕੀ ਸਾਰੀ ਜੋ ਏਜੰਸੀਜ਼ ਹੈ ਉਨਕੇ ਸਾਥ ਇੱਕ ਸਪੈਸ਼ਲ ਕਾਨਫਰੰਸ ਹੋਈ ਥੀ ਲਾਸਟ ਵੀਕ, ਤੋ ਉਸਮੇਂ ਵੀ ਇਹ ਸਾਰੇ ਇਸ਼ੂਜ਼ ਜੋ ਹੈ ਡਿਸਕਸ ਕੀਏ ਗਏ, ਔਰ ਐਂਟੀ ਡਰੋਨ ਕਿਆ ਕਿਆ ਮੈਜਰਸ ਲੈਣੇ ਚਾਹੀਏ ਹਮੇਂ, ਉਹ ਸਾਰਾ ਉਸਮੇਂ ਡਿਸਕਸ ਹੋਇਆ ਉਸ ਮੀਟਿੰਗ ਮੇਂ। ਜੇ ਸਰ ਰਾਤ ਨੂੰ ਜੋ ਡਕੈਤੀ ਜਿਹੜੀ ਹੋਈ ਸਰ, ਉਹਦੇ ਵਿੱਚ ਕਿਉਂਕਿ ਪਿਛਲੇ ਦਿਨਾਂ ਦੇਖੀ ਗਈ ਹੈ ਜਿਹੜੀ ਡਕੈਤੀ ਹੋਈ ਹੈ, ਲੁੱਟ ਹੋਈ ਹੈ, ਰੋਬਰੀ ਦੀ ਜਿਹੜੀ ਵਾਰਦਾਤ ਵਧੀ, ਨਾਈਟ ਦੀ ਪੈਟਰੋਲਿੰਗ ਨੂੰ ਲੈ ਕੇ ਸਵਾਲ ਲਗਾਤਾਰ ਹੋਤੇ ਨੇ ਕਿ ਪੰਜਾਬ 'ਚ ਕਿਉਂਕਿ ਟਾਈਮ ਮਿਲ ਜਾਂਦਾ ਹੈ ਔਰ ਬੜੇ ਹੀ ਆਰਾਮ ਨਾਲ ਫਰਾਰ ਹੋ ਜਾਂਦੇ ਨੇ ਜਿਹੜੇ ਵੀ ਐਕਿਊਜ਼ ਹੋਏ, ਨਾਈਟ ਦੀ ਪੈਟਰੋਲਿੰਗ ਨੂੰ ਲੈ ਕੇ ਜਾਂ ਬਾਰਡਰ ਏਰੀਆ ਜਿਹੜੇ ਖਾਸ ਕਰ ਜਿਹੜੇ ਦੂਜੇ ਸਟੇਟ ਨੂੰ ਲੱਗਦੇ ਉਹਨੂੰ ਲੈ ਕੇ ਪੰਜਾਬ ਪੁਲਿਸ ਕੀ ਕਰ ਰਹੀ ਹੈ? ਦੇਖੋ, ਨਾਈਟ ਡੋਮੀਨੇਸ਼ਨ ਆਲਰੇਡੀ ਸਾਡਾ ਚੱਲਦਾ ਹੈ, ਕੁਛ ਕਈ ਵਾਰੀ ਕੋਈ ਮੇ ਬੀ ਕੁਛ ਇੱਦਾਂ ਦੇ ਪਾਰਟਸ ਰਹਿ ਗਏ ਹੋਣ, ਪਰ ਮੈਂ ਹੁਣੇ ਦੱਸ ਰਿਹਾ ਸੀਗਾ ਕਿ CM ਸਾਹਿਬ ਇੱਕ ਸਪੈਸ਼ਲ ਫੋਰਸ ਅਸਟੈਬਲਿਸ਼ ਕਰਨ ਜਾ ਰਹੇ ਹਾਂ ਉਹਨਾਂ ਦੀਆਂ ਹਦਾਇਤਾਂ 'ਤੇ, CM ਸਾਹਿਬ ਦੀਆਂ ਹਦਾਇਤਾਂ 'ਤੇ, ਜਿਹਦਾ ਨਾਮ ਸੜਕ ਸੁਰੱਖਿਆ ਫੋਰਸ ਰੱਖਿਆ ਗਿਆ। ਸੋ ਉਹ ਫੋਰਸ ਦੇ ਵਿੱਚ 24 ਆਵਰਸ ਦੀ ਡਿਊਟੀ ਹੋਏਗੀ, ਮੀਨਸ ਜਿਹੜੀ ਸ਼ਿਫਟ ਦੇ ਵਿੱਚ 24 ਘੰਟੇ ਉਹ ਸੜਕਾਂ ਦੇ ਉੱਤੇ, ਨਹੀਂ ਸਾਰੀਆਂ ਸੜਕਾਂ 'ਤੇ ਹੋਏਗੀ, ਬਾਰਡਰ 'ਤੇ ਵੀ ਹੋਏਗੀ, ਮੈਂ ਬਾਰਡਰ ਬਾਰੇ ਅਲੱਗ ਤੋਂ ਗੱਲ ਕਰਦਾ। ਸੋ ਉਹ ਸਾਰੀਆਂ ਸੜਕਾਂ ਦੇ ਉੱਤੇ ਹੋਏਗੀ, ਔਰ ਉਹਨਾਂ ਦਾ ਬੇਸਿਕਲੀ ਕੰਮ ਜਿੱਥੇ ਐਕਸੀਡੈਂਟਸ ਨੂੰ ਪ੍ਰੀਵੈਂਟ ਕਰਨਾ ਹੋਏਗਾ, ਨਾਲ ਕ੍ਰਾਈਮ ਨੂੰ ਪ੍ਰੀਵੈਂਸ਼ਨ ਵਾਸਤੇ ਵੀ ਹੋਏਗਾ। ਬਾਰਡਰ ਦੇ ਉੱਤੇ ਸਪੈਸ਼ਲੀ ਜਿੱਦਾਂ 20 ਕਰੋੜ ਰੁਪਇਆ ਜਿਹੜਾ ਹੈ ਡੈਜੀਗਨੇਟ ਕੀਤਾ ਗਿਆ ਹੈ ਫੋਰ CCTV ਕੈਮਰਾਜ਼ ਬਾਰਡਰ ਦੇ ਉੱਤੇ। ਇਸ ਤੋਂ ਇਲਾਵਾ ਜਿਹੜੀ ਇਹ ਸੜਕ ਸੁਰੱਖਿਆ ਫੋਰਸ ਹੋਏਗੀ, ਇਹਨਾਂ ਦੇ ਕੋਲ ਮੈਂ ਦੱਸਿਆ ਕਿ 144 ਮਾਡਰਨ ਵਹੀਕਲਸ ਇਹਨਾਂ ਨੂੰ ਦਿੱਤੇ ਜਾ ਰਹੇ ਆ, ਤਾਂ ਜੋ ਕ੍ਰਿਮੀਨਲ ਨੂੰ ਕਿਸੇ ਟਾਈਮ ਚੇਜ਼ ਕਰਨਾ ਹੈ, ਕ੍ਰਿਮੀਨਲ
ਨੂੰ ਆਪਾਂ ਕਿਤੇ ਕਾਊਂਟਰ ਕਰਨਾ ਹੈ ਤਾਂ ਉਹਦੇ ਵਾਸਤੇ ਇਹ ਵਹੀਕਲਸ ਬੜੇ ਇਫੈਕਟਿਵ ਹੋਣਗੇ ਮਤਲਬ ਸਾਰੇ। ਰਾਜੀਵ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ ਜਦੋਂ ਕਿ ਨਸ਼ੇ ਨੂੰ ਲੈ ਕੇ ਤੁਸੀਂ ਹਰ ਹਫ਼ਤੇ ਪੀਸੀ ਕਰਦੇ ਸੀ ਉਹ ਵੀ 3 ਮਹੀਨੇ ਬਾਅਦ। ਨਹੀਂ ਉਹ ਦੇਖੋ ਜੀ ਰਾਜੀਤ ਵਾਲਾ ਜਿਹੜਾ ਇਸ਼ੂ ਹੈ ਉਹਦੇ ਉੱਤੇ ਬੜੇ ਸੀਨੀਅਰ IPS ਆਫਿਸਰ ਉਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੇ ਔਰ ਉਹਦੇ ਵਿੱਚ ਜੋ ਜੋ ਸਟੈਪਸ ਦੇਖੋ ਟੀਮਸ ਲੱਗੀਆਂ ਹੋਈਆਂ ਉਹਨੂੰ ਅਰੈਸਟ ਕਰਨ ਵਾਸਤੇ ਵੀ ਉਸ 'ਤੇ ਵੀ ਪੂਰਾ ਜ਼ੋਰ ਲੱਗਿਆ ਹੋਇਆ। LOC ਇਸ਼ੂ ਹੋਇਆ ਹੋਇਆ ਰਾਜੀਤ ਦਾ, ਨੋਨ ਅਵੇਲੇਬਲ ਵਾਰੰਟਸ ਇਸ਼ੂਡ ਨੇ ਆਲਰੇਡੀ ਔਰ PO ਦੀਆਂ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਐਜ਼ ਪਰ ਲੋਅ ਚੱਲ ਰਹੀਆਂ ਉਹਦੀਆਂ, ਪ੍ਰੋਪਰਟੀ ਫੋਰਫੀਚਰ ਦੀਆਂ ਪ੍ਰੋਸੀਡਿੰਗਸ ਵੀ ਚੱਲ ਰਹੀਆਂ। ਸੋ ਐਜ਼ ਪਰ ਲੋਅ ਜੋ ਜੋ ਐਕਸ਼ਨ ਲੈਣ ਵਾਲਾ ਸਾਰਾ ਉਹਦੇ ਵਿੱਚ ਕੀਤਾ ਹੋਇਆ, ਰੈਗੂਲਰ CM ਸਾਹਿਬ ਮੋਨੀਟਰ ਕਰ ਰਹੇ ਇਸ ਚੀਜ਼ ਨੂੰ ਔਰ ਜਲਦੀ ਤੋਂ ਜਲਦੀ ਇਹਦੇ ਵਿੱਚ ਰਿਜ਼ਲਟ ਵੀ ਦੇਖਣ ਨੂੰ ਮਿਲੇਗਾ। ਨਹੀਂ ਨਹੀਂ ਦੇਖੋ ਐਕਸ਼ਨ ਤਾਂ ਬਹੁਤ ਸਖ਼ਤ ਐਕਸ਼ਨ ਹੋਇਆ ਜੀ, ਉਹਦੇ 'ਚ ਡਿਸਮਿਸਲ ਹੋਇਆ, ਡਿਸਮਿਸਲ ਫਰੋਮ ਸਰਵਿਸ ਸਭ ਤੋਂ ਸਖ਼ਤ ਐਕਸ਼ਨ ਹੁੰਦਾ। ਜਿਸ ਤੋਂ ਗ੍ਰਿਫਤਾਰੀ ਦੇ ਵਿੱਚ ਜੋ ਜੋ ਸਟੈਪਸ ਲੈਣ ਦੀ ਲੋੜ ਆ ਉਹ ਸਟੈਪਸ ਲਏ ਜਾ ਰਹੇ ਆ ਔਰ ਜਿਸ ਤਰ੍ਹਾਂ ਉਹ ਜਿੰਨਾ ਐਫਰਟ ਕੀਤਾ ਜਾ ਰਿਹਾ ਉਹਨਾਂ ਵੱਲੋਂ, ਮਿਸਟਰ RK ਜੈਸਵਾਲ ਇਹਦੀ ਪੂਰੀ ਜਿਹੜੀ ਹੈ ਇਨਵੈਸਟੀਗੇਸ਼ਨ ਕਰ ਰਿਹਾ, ਉਹ ਸਾਰੇ ਇਫੈਕਟਿਵ ਸਟੈਪਸ ਲਏ ਜਾ ਰਹੇ ਔਰ ਜਲਦੀ ਹੀ ਉਹਦਾ ਰਿਜ਼ਲਟ ਵੀ ਦੇਖਣ ਨੂੰ ਮਿਲੇਗਾ। ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗਾ ਜੀ, ਇਹ ਤਾਂ ਲੋਕਲ ਜਿਹੜੇ ਪੁਲਿਸ ਅਫੀਸਰ ਆ ਉਹੀ ਜਾਣਕਾਰੀ ਦੇ ਸਕਦੇ। ਬਾਰ ਬਾਰ ਗੱਲ ਆ ਰਹੀ ਬਾਰਡਰ ਦੇ ਉੱਪਰ ਜਿਹੜੀ ਹੈਗੀ ਹੈ ਜੇ ਨਾਲ ਪਿੰਡ ਲੱਗਦੇ ਤਕਰੀਬਨ ਕਾਫੀ ਹੈ ਤੇ ਉਹਨਾਂ ਦੇ ਜੇ ਚਲਦੀ ਸੀ ਜਿਹੜੀ ਉਹਨਾਂ ਦੇ ਲੋਕਲ ਪਿੰਡਾਂ ਦੇ ਪਰਲੇ ਪਾਸੇ ਜ਼ਮੀਨ ਹੈ ਔਰ ਇਹ ਜਿਹੜੀ ਬੇਸੀ ਤਾਰ ਜਿਹੜੀ ਹੈਗੀ ਹੈ ਡਿਪਾਰਟਮੈਂਟ ਕੋਈ ਟਿੱਪਣੀ ਮੰਗੀ ਜਾਏਗੀ ਤਾਂ ਜ਼ਰੂਰ ਉਹਦੇ ਚ ਦੱਸਿਆ ਜਾਏਗਾ। ਦੋ ਸਵਾਲ ਹੈ ਆਪਸੇ, ਇੱਕ ਤੋਂ ਅੰਮ੍ਰਿਤਪਾਲ ਕੋ ਲੈ ਕੇ ਕਿ ਕਿਸ ਤਰ੍ਹਾਂ ਕੀ ਖੁਲਾਸੇ ਕੀਏ ਗਏ ਹੈ, ਬਹੁਤ ਬਾਤ ਆਇਆ ਕਿ ਪਾਕਿਸਤਾਨ ਕਾ ਆਇਆ ਤਾਂ ਲਿੰਕ ਹੈ ਕਿਆ ਹੈ। ਨਹੀਂ ਅਭੀ ਸਟੇਜ ਪੇ ਨਹੀਂ ਕਹਾ ਜਾ ਸਕਤਾ ਕੁਛ ਵੀ, ਵੀ ਕੈਨੋਟ ਸੇ ਔਨ ਦੈਟ ਇਸ਼ੂ ਬਿਕੋਜ਼ ਵੋ NSA ਡਿਟੇਨੀ ਹੈ ਔਰ ਉਸਮੇ ਕੁਛ ਪ੍ਰੋਸੀਜਰਸ ਹੈ ਜਿਸਮੇ ਹਮ ਕਈ ਚੀਜ਼ੇ ਜੋ ਹੈ ਵੋ ਡਿਸਕਲੋਜ਼ ਨਹੀਂ ਕਰ ਸਕਤੇ ਸਟੇਜ ਪੇ। ਬਟ ਜੋ ਸਪੋਰਟ ਸਿਸਟਮ ਵਗੈਰਾ ਹੈ ਉਸ ਪੇ, ਨਹੀਂ ਵੋ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਬਟ ਇਸ ਸਟੇਜ ਪੇ ਕੁਛ ਵੀ ਐਸਾ ਸ਼ੇਅਰ ਨਹੀਂ ਕੀਆ ਜਾ ਸਕਤਾ। ਜੀ ਦੂਸਰਾ, ਇਹ ਜੋ ਆਪ ਬੋਲ ਰਹੇ ਹੈ ਕਿ ਸੜਕ ਸੁਰੱਖਿਆ ਬਾਕੀ ਚੀਜ਼ਾਂ ਆਪ ਮੈਜ਼ਰ ਦੇ ਰਹੇ ਹੈ ਪਰ ਆਪ ਚੰਡੀਗੜ੍ਹ ਸੇ ਬਾਹਰ ਹੀ ਚਲੇ ਜਾਏ ਤੋ ਕੋਈ ਦੇਖੋ ਇਸੀ ਲਈ ਦੇਖੋ ਪਬਲਿਕ ਕਾ ਮਾਇੰਡ ਸੈਟ ਤੋ ਧੀਰੇ ਧੀਰੇ ਚੇਂਜ ਹੋਤਾ ਬਟ ਜੋ ਇਫੈਕਟਿਵ ਸਟੈਪਸ ਹਮੇ ਚਾਹੀਏ ਫਰੋਮ ਦੀ ਐਡਮਿਨਿਸਟ੍ਰੇਸ਼ਨ ਸਾਈਡ, ਵੋ ਜੈਸੇ CM ਸਾਹਿਬ ਕਾ ਇੱਕ ਡ੍ਰੀਮ ਹੈ ਕਿ ਯਹਾਂ ਪੇ ਇੱਕ ਐਸੀ ਫੋਰਸ ਹੋਣੀ ਚਾਹੀਏ ਜੋ ਸੜਕੋਂ ਪੇ ਦਿਖੇ ਔਰ ਉਸਕੀ ਅਲੱਗ ਸੇ ਇੱਕ ਉਨਕੇ ਪਾਸ ਮਾਡਰਨ ਇਕਵਿਪਮੈਂਟਸ ਹੋਂ, ਮਾਡਰਨ ਵਹੀਕਲਸ ਹੋਂ ਔਰ ਅਲੱਗ ਸੇ ਦਿਖ ਹੋ ਇੱਕ ਉਨਕੀ, ਤੋ ਉਸੀ ਕਾ ਇਹ ਪਾਰਟ ਹੈ ਸੜਕ ਸੁਰੱਖਿਆ ਫੋਰਸ ਜੋ ਇਸਟੈਬਲਿਸ਼ ਕਰਨੇ ਜਾ ਰਹੇ ਹੈ ਉਸੀ ਕਾ ਪਾਰਟ ਹੈ ਔਰ ਉਸਕੇ ਲੀਏ ਕਿਸੀ ਤਰ੍ਹਾਂ ਕੀ ਗਵਰਨਮੈਂਟ ਕੀ ਤਰਫ ਸੇ ਸਪੋਰਟ ਕੀ ਕਮੀ ਨਹੀਂ ਹੈ, ਥੋੜ੍ਹਾ ਟਾਈਮ ਲਗੇਗਾ ਜੈਸੇ ਉਨਕੀ ਯੂਨੀਫਾਰਮ ਡੈਜ਼ਿਗਨੇਟ ਹੋਗੀ, ਐਲੋਕੇਟ ਕੀ ਜਾਏਗੀ ਫੋਰਸ, ਵਹੀਕਲਸ ਪਰਚੇਸ ਕੀਏ ਜਾਏਗੇ ਔਰ ਜੈਸੇ ਹੀ ਵੋ ਇਫੈਕਟਿਵਲੀ ਕਾਮ ਕਰਨੇ ਲਗੇਗੇ ਤੋ ਰਿਜ਼ਲਟ ਦਿਖਨੇ ਲਗੇਗਾ ਸਰ। ਜੈਸੇ ਆਪ ਜੋ ਇਨਵੈਸਟੀਗੇਸ਼ਨ ਲਾਂਚ ਕੀਤੀ ਉਹ ਚੱਲ ਰਹੀ ਹੈ, ਅਭੀ ਇਨਕੁਆਇਰੀ ਰਿਪੋਰਟ ਆਈ ਨਹੀਂ ਹੈ, ਉਸਮੇ ਜੋ ਪ੍ਰਿਜ਼ਨ ਡਿਪਾਰਟਮੈਂਟ ਕੀ ਤਰਫ ਸੇ ਆਲਰੇਡੀ ਵੋ ਪੂਰਾ ਐਪੀਸੋਡ ਹੈ ਉਸਕੀ ਇਨਕੁਆਇਰੀ ਚੱਲ ਰਹੀ ਹੈ, ਲੇਕਿਨ ਵੋ ਰਿਪੋਰਟ ਵੋ ਨਹੀਂ ਪੰਜਾਬ ਪੁਲਿਸ ਸੇ ਉਸਕਾ ਡਾਇਰੈਕਟਲੀ ਲਿੰਕ ਨਹੀਂ ਹੈ, ਵੋ ਰਿਪੋਰਟ ਸੀਧੀ ਗਵਰਨਮੈਂਟ ਕੋ ਸਬਮਿਟ ਹੋਗੀ ਫਰੋਮ ਦੀ ਪ੍ਰਿਜ਼ਨ ਡਿਪਾਰਟਮੈਂਟ। ਮੁਝੇ ਨਹੀਂ ਪਤਾ ਇਸਕੇ ਬਾਰੇ ਮੈਨੂੰ।
ਆਈਡੀਆ ਨਹੀਂ ਹੈ। ਹਾਂ, ਇੱਕ ਉਸਮੇ ਅਕਿਊਜ਼ਡ ਕੋ ਅਰੈਸਟ ਕੀਆ ਹੈ ਜੋ ਪ੍ਰਦੀਪ ਮਰਡਰ ਕੇਸ ਮੇਂ ਇਨਵੋਲਵ ਥਾ। ਦੇਖੋ ਪੰਜਾਬ ਮੇਂ ਇਸ ਟਾਈਮ ਮਾਹੌਲ, ਆਪ ਇਸ ਚੀਜ਼ ਕੇ ਵਿਟਨੈਸ ਹੋ ਕੇ, ਬਿਲਕੁਲ 100% ਠੀਕ ਮਾਹੌਲ ਹੈ। AGTF ਨੇ ਬੜਾ ਇਫੈਕਟਿਵ ਕਾਮ ਕੀਆ ਪਿਛਲੇ ਦਿਨੋਂ ਮੇਂ, ਕੋਈ ਕਿਸੀ ਤਰ੍ਹਾਂ ਕੀ ਆਪ ਗੈਂਗਸਟਰਸ ਕੀ ਐਕਟੀਵਿਟੀ ਦੇਖਨੇ ਕੋ ਨਹੀਂ ਮਿਲੀ ਪਿਛਲੇ ਕਾਫੀ ਟਾਈਮ ਸੇ। ਸੋ ਆਲਰੇਡੀ ਪੰਜਾਬ ਪੁਲਿਸ ਸਾਰਾ ਪ੍ਰੋਪਰ ਉਸਕੀ ਗ੍ਰਿਪ ਮੇਂ ਹੈ, ਸਾਰਾ ਹਮਾਰੇ ਜੋ ਸਪੈਸ਼ਲਾਈਜ਼ਡ ਵਿੰਗਸ ਹੈ ਜੈਸੇ AGTF ਹੈ ਜਾਂ ਹਮਾਰੇ ਜੋ ਇੰਟਰਨਲ ਸਿਕਿਉਰਿਟੀ ਵਿੰਗ ਹੈ, ਬਹੁਤ ਇਫੈਕਟਿਵਲੀ ਕਾਮ ਕਰ ਰਹੇ ਹੈ। ਔਰ ਜੋ ਅਗਰ ਕੋਈ ਹੋਗਾ ਐਸਾ ਤੋ ਉਸਕੋ ਵੀ ਹਮ ਅੱਛੇ ਸੇ ਡੀਲ ਕਰੇਂਗੇ। ਦੇਖੋ ਇਹਦੇ ਵਿੱਚ ਸਭ ਤੋਂ ਇਫੈਕਟਿਵ ਜਿਹੜੀ ਚੀਜ਼ ਹੈ ਨਾ ਜੀ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ CM ਸਾਹਿਬ ਨੇ ਇੱਕ ਸਪੈਸ਼ਲ ਕੀਤਾ ਲਾਂਚ ਕਿ ਹਰ ਸਾਲ 1800 ਕੌਂਸਟੇਬਲ ਅਤੇ ਕਰੀਬ 300 ਦੇ ਆਸ ਪਾਸ ਸਬ ਇੰਸਪੈਕਟਰ ਦੀ ਭਰਤੀ ਹੋਊਗੀ। ਹੁਣ ਅਸੀਂ ਜਿਹੜਾ ਇਹ ਕੌਂਸਟੇਬਲਸ ਦਾ ਜਿਹੜਾ ਫੋਰਮ ਕੱਢਿਆ ਸੀਗਾ, ਸਬ ਇੰਸਪੈਕਟਰ ਦਾ ਕੱਢਿਆ ਸੀਗਾ, ਕਰੀਬ 3 ਲੱਖ ਦੇ ਕਰੀਬ ਬੱਚਿਆਂ ਨੇ ਅਪਲਾਈ ਕੀਤਾ ਕੌਂਸਟੇਬਲ ਵਾਸਤੇ, ਔਰ 60,000 ਦੇ ਆਸ ਪਾਸ ਬੱਚਿਆਂ ਨੇ ਅਪਲਾਈ ਕੀਤਾ ਵਾ ਸਬ ਇੰਸਪੈਕਟਰ ਵਾਸਤੇ। ਉਹ ਸਾਰੇ ਜਿਹੜੇ ਬੱਚੇ ਆ ਉਹ ਹੁਣ ਆਪਣਾ ਫਿਜ਼ੀਕਲ ਦੀ ਤਿਆਰੀ ਕਰ ਰਹੇ ਆ, ਰਿਟਨ ਦੀ ਤਿਆਰੀ ਕਰ ਰਹੇ ਆ, ਸੋ ਇੱਕ ਇਸ ਪਾਸੇ ਲੱਗੇ ਹੋਏ ਆ ਸਾਰੇ। ਸੋ ਇਟ ਮੀਨਸ ਕਿ ਜੇ ਆਪਾਂ ਨੂੰ ਇੰਨੇ ਫਿਜ਼ੀਕਲੀ ਫਿੱਟ ਬੱਚੇ ਮਿਲ ਰਹੇ ਆ ਤਾਂ ਇਟਸੈਲਫ ਇੰਡੀਕੇਟਸ ਕਿ ਵੀ ਡਰੱਗਸ ਦੇ ਵਿੱਚ ਕਮੀ ਆਈ ਆ, ਉਹਦੇ ਵਿੱਚ ਬੱਚਿਆਂ ਦੇ ਵਿੱਚ ਡਰੱਗਸ ਦਾ ਰੁਝਾਨ ਵੀ ਘਟਿਆ ਵਾ। ਔਰ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਭਰਤੀ ਹਰ ਸਾਲ ਹੋਏਗੀ, ਇਸ ਸਾਲ ਸ਼ੁਰੂਆਤ ਕੀਤੀ ਆ, ਜਨਵਰੀ 'ਚ ਫੋਰਮ ਨਿਕਲੇ ਸੀ, ਤੁਸੀਂ ਹੁਣ ਵੀ ਦੇਖੋਗੇ ਬਹੁਤ ਸਾਰੇ ਬੱਚੇ ਤਿਆਰੀ ਕਰ ਰਹੇ ਆ ਪਿੰਡਾਂ 'ਚ, ਖਾਸ ਕਰਕੇ ਜਾ ਕੇ ਦੇਖੋਗੇ। ਸੋ ਇਸ ਚੀਜ਼ ਦਾ ਜਿਹੜਾ ਰਿਜ਼ਲਟ ਆ ਉਹ ਦਿਖਣਾ ਸ਼ੁਰੂ ਹੋ ਜਾਏਗਾ। ਬਿਲਕੁਲ ਹੋਏਗਾ ਜੀ, ਬਿਲਕੁਲ ਹੋਏਗਾ। ਉਸਮੇ ਨਾ ਇੱਕ ਹਮਾਰੀ SAT ਬਣੀ ਹੈ ਜਿਸਮੇ IG ਲੁਧਿਆਣਾ ਰੇਂਜ ਹੈ, STF ਕੇ ਹੈਡ ਹੈ। ਅਗਰ ਕੋਈ ਸਪੈਸਿਫਿਕ ਇਨਫੋਰਮੇਸ਼ਨ ਹੋ ਤੋ ਉਨਸੇ ਮਤਲਬ ਲੀ ਜਾ ਸਕਤੀ ਹੈ ਇਨਫੋਰਮੇਸ਼ਨ। ਸਰ ਮੀਟਿੰਗ ਮੇਂ ਵੀ ਹੁਆ ਥਾ ਕਿ ਜੋ ਇਹਨਾਂ ਦੇ ਮੰਤਰੀ ਨੇ ਉਹਨੇ ਵੀ ਮੀਟਿੰਗ ਮੇਂ ਕਹਾ ਥਾ ਕਿ ਜੋ ਇਮੀਗ੍ਰੇਸ਼ਨ ਫ੍ਰੌਡ ਪੰਜਾਬ ਮੇਂ ਚੱਲ ਰਹੇ ਹਨ ਉਨ ਪਰ ਸਖਤੀ ਕੀ ਜਾਏਗੀ, ਉਸਕੋ ਲੇਕਰ ਕੋਈ ਪੁਲਿਸ ਨੇ ਕੋਈ ਸਪੈਸ਼ਲ, ਹਮਨੇ DGP ਸਾਹਿਬ ਕੀ ਤਰਫ ਸੇ ਸਬਕੋ ਇਨਸਟਰਕਸ਼ਨਸ ਗਈ ਹੋਈ ਹੈ ਇਸਮੇਂ। ਔਰ ਇਸਮੇਂ ਇਸਮੇਂ ਜੋ ਟਰੈਵਲ ਏਜੰਟ ਕਾ ਹੋਤਾ ਇਸ਼ੂ, ਇਸਮੇਂ ਐਕਟ ਕੇ ਅਗੇ ਮਤਲਬ ਅਧੀਨ ਉਨਕੋ ਰਜਿਸਟਰ ਕਰਵਾਉਣਾ ਹੋਤਾ ਬਕਾਇਦਾ, ਜਿਸਮੇਂ ਡਿਪਟੀ ਕਮਿਸ਼ਨਰ ਜੋ ਹੈ ਆਥੋਰਾਈਜ਼ਡ ਏਜੰਸੀ ਹੈ ਫਾਰ ਰਜਿਸਟ੍ਰੇਸ਼ਨ। ਤੋ ਇਸਮੇਂ ਹਮਾਰਾ ਆਲਰੇਡੀ ਸਪੈਸ਼ਲ ਕੈਂਪੇਨ ਚੱਲ ਰਿਹਾ ਹੈ। ਇਸਕੇ ਇਲਾਵਾ ਇੱਕ ਔਰ ਚੀਜ਼ ਮੈਂ ਹਾਈਲਾਈਟ ਕਰਨਾ ਚਾਹੂੰਗਾ ਕਿ ਪੰਜਾਬ ਪੁਲਿਸ ਨੇ ਇੱਕ ਔਰ ਕੈਂਪੇਨ ਚਲਾਇਆ ਥਾ ਜਿਸਮੇਂ ਹਮਨੇ ਕੁਛ ਸਿਮ ਕਾਰਡਸ ਜੋ ਫੇਕ ਐਡਰੈਸਿਸ ਪੇ ਥੇ, ਕਰੀਬ 1.8 ਲੱਖ ਜੋ ਸਿਮ ਕਾਰਡਸ ਹੈ ਵੋ ਹਮਨੇ ਬਲੌਕ ਕਰਵਾਏ ਹੈ, ਔਰ 52 FIR ਰਜਿਸਟਰ ਹੋਈ ਹੈ, ਇਸ ਪੇ ਵੀ ਸਪੈਸ਼ਲ ਕੈਂਪੇਨ ਹਮਾਰਾ ਚੱਲ ਰਿਹਾ ਹੈ। ਗਿੱਲ ਸਾਹਿਬ, ਬਹੁਤ ਸਾਰੇ ਇੱਦਾਂ ਦੇ ਕੇਸਿਸ ਆਉਂਦੇ ਜਿਨ੍ਹਾਂ ਦੇ ਵਿੱਚ ਕਈ ਵਾਰੀ ਦੱਸਿਆ ਜਾਂਦਾ ਕਿ ਪੈਸੇ ਲੈ ਲਏ ਜਾਂਦੇ ਏਜੰਟਾਂ ਕੋਲੋਂ, ਪਰ ਜਿਹੜੇ ਬੱਚੇ ਉਹ ਬਾਹਰ ਨਹੀਂ ਜਾ ਪਾਉਂਦੇ, ਫਿਰ ਉਹ ਗਲਤ ਪਾਸੇ ਮਤਲਬ ਕੋਈ ਸੁਸਾਈਡ ਦਾ ਰਾਹ ਚੂਜ਼ ਕਰਦਾ, ਕੋਈ ਇੱਦਾਂ ਰਾਹ ਚੂਜ਼ ਕਰਦਾ, ਕੰਪਲੇਂਟ ਪੁਲਿਸ ਤੱਕ ਪਹੁੰਚਦੀਆਂ ਨੇ ਪਰ ਐਕਸ਼ਨ ਜਿਹੜਾ ਫੌਰੀ ਤੌਰ ਤੇ ਤਾਂ ਹੋ ਜਾਂਦਾ, ਬਟ ਬਾਅਦ ਦੇ ਵਿੱਚ ਉਸਦੇ ਉੱਤੇ ਕੋਈ ਵਾਧੂ ਐਕਸ਼ਨ ਨਹੀਂ ਦਿਖਦਾ, ਏਜੰਟਸ ਉਹਦਾ ਹੀ ਉਦਾਂ ਹੀ ਕੰਮ ਕਰਦੇ। ਦੇਖੋ, ਟਰੈਵਲ ਏਜੰਟਸ ਦਾ ਜਿੱਥੇ ਤੱਕ ਇਸ਼ੂ ਆ ਕਿ ਇਨਲੀਗਲ ਜਿਹੜੇ ਟਰੈਵਲ ਏਜੰਟਸ ਆ ਉਹਦੇ ਖਿਲਾਫ ਸਾਰੇ ਜ਼ਿਲ੍ਹਿਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਕਿ ਉਹਦੇ ਵਿੱਚ ਸਖਤੀ ਦੇ ਨਾਲ ਪੇਸ਼ ਆਉਣ। ਜਿਨ੍ਹਾਂ ਦੀ ਰਜਿਸਟ੍ਰੇਸ਼ਨ ਨਹੀਂ ਹੋਈ ਐਜ਼ ਪਰ ਐਕਟ ਜਿਹੜਾ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਉਹਨਾਂ ਦੇ ਖਿਲਾਫ਼ ਵੀ ਕਾਰਵਾਈ ਹੋਵੇ, ਔਰ ਜੇ ਕੋਈ ਸਪੈਸੀਫਿਕ ਕੇਸ ਆਉਂਦਾ ਵਾ ਉਹਨੂੰ ਫੋਲੋ ਅਪ ਕੀਤਾ ਜਾਏਗਾ ਤਾਂ ਜੋ ਉਹਦੇ 'ਚ ਵੀ ਸਖਤ ਕਾਰਵਾਈ ਹੋਵੇ। ਕੰਪਲੇਂਟਸ ਆ ਰਹੀਆਂ ਨੇ ਕਿ ਉੱਥੇ ਜਿਹੜੀਆਂ ਅਗਰ 100 ਅਗਰ ਇਮੀਗ੍ਰੇਂਟਸ ਨੇ ਅਗਰ ਪ੍ਰਾਈਮ ਮਿਨਿਸਟਰ ਨਾਲ ਹੈਗੇ ਨੇ
ਪਿੱਛੇ ਜੇ ਬਾਜਵਾ ਸਾਹਿਬ ਸਪੈਸ਼ਲ ਇੱਕ ਕੈਂਪੇਨ ਚਲਾ ਕੇ ਆਪਰੇਸ਼ਨ ਚਲਾ ਕੇ ਚੈਕਿੰਗ ਕਰਾਈ ਗਈ ਸੀ ਔਰ ਆਉਂਦੇ ਦਿਨਾਂ 'ਚ ਹੋਰ ਤੁਹਾਨੂੰ ਦੇਖਣ ਨੂੰ ਮਿਲੇਗੀ। ਤਾਜ਼ਾ ਅਪਡੇਟਸ ਔਰ ਬੜੀ ਖਬਰੋਂ ਕੇ ਲਈ ਸਬਸਕ੍ਰਾਈਬ ਕਰੇਂ ਆਜ ਪ੍ਰਕਾਸ਼ ਟੀਵੀ ਔਰ ਬੈਲ ਆਈਕਨ ਦਬਾਨਾ ਨਾ ਭੁਲੇ।